ਬੋਲਿਆ ਖਸਮ ਆਪਣੇ ਦਾ ਡਰ ਨਾ ਛੱਡ ਦੇ ਆਪਨ ਲਿਆ ਜੇ ਮਿਲੇ ਵਿਛੜ ਕਿਉਂ ਰੋਵਣ ਸਾਧ ਸੰਗ ਪ੍ਰਾਪਤੇ ਨਾਨਕ ਰੰਗ ਮੰਨਣ ਜੇ ਉਹਦੀ ਪ੍ਰਾਪਤੀ ਆਪਾਂ ਖੁਦ ਕਰ ਸਕਦੇ ਤਾਂ ਫਿਰ ਉਹਦੇ ਵਿਛੋੜੇ ਵਿੱਚ ਆਪਾਂ ਕਿਉਂ ਰੋਂਦੇ ਫਿਰਦੇ ਹਾਂ ਉਹਨੂੰ ਕਿੱਥੋਂ ਲੱਭਦੇ ਫਿਰਦੇ ਹਾਂ ਉਹ ਗੁਰਮੁਖਾਂ ਦੀ ਸੰਗਤ ਵਿੱਚ ਜਾ ਕੇ ਉਹ ਸਮਝਾਉਂਦੇ ਹਨ ਉਹ ਕੋਈ ਆਪਣੀ ਭਗਤੀ ਕਰਾਉਣ ਵਾਸਤੇ ਨਹੀਂ ਆਏ ਸਾਡੇ ਤੋਂ ਮੱਥੇ ਟਿਕਾਉਣ ਵਾਸਤੇ ਨਹੀਂ ਆਏ ਉਹ ਸਾਨੂੰ ਸਮਝਾਉਣ ਵਾਸਤੇ ਆਏ ਹਨ ਔਰ ਉਹ ਸਾਨੂੰ ਉਸ ਨਾਮ ਦੇ ਰੰਗ ਵਿੱਚ ਰੰਗਦੇ ਹਨ ਉਹਦੀ ਕਮਾਈ ਕਰਾਂਗੇ ਤਾਂ ਸੋਝੀ ਆਊਗੀ ਤਾਂ ਪਹਿਚਾਣ ਆਊਗੀ ਤਾਂ ਤਾਕਤ ਮਿਲੂਗੀ ਕਿ ਆਪਾਂ ਇਹਨਾਂ ਸਭ ਚੀਜ਼ਾਂ ਨੂੰ ਨਿਭਾ ਸਕੀਏ ਜੇ ਰੱਬ ਮਿਲਦਾ ਗਊਆਂ ਬੱਚੀਆਂ ਹਾਂਜੀ ਦੋਸਤੋ ਸਾਰਿਆਂ ਨੂੰ ਜੀ ਆਇਆਂ ਨੂੰ ਸਿੰਘ ਵਲੌਗਸ ਵਿੱਚ ਵੈਲਕਮ ਆ ਤੁਹਾਡਾ ਦੋਸਤੋ ਅੱਜ ਬਾਬਾ ਜੀ ਦਾ ਜਨਮ ਦਿਨ ਹੈ 1 ਅਗਸਤ ਨੂੰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਵਧਾਈਆਂ ਅਤੇ ਅੱਜ ਦੇ ਦਿਨ ਆਪਾਂ ਬਾਬਾ ਜੀ ਬਾਰੇ ਯਾਨੀ ਕਿ ਬਾਬਾ ਗੁਰਿੰਦਰ ਸਿੰਘ ਜੀ ਦੇ ਬਾਰੇ ਕੁਛ ਅਜਿਹੇ ਫੈਕਟਸ ਡਿਸਕਸ ਕਰਾਂਗੇ ਜੋ ਕਈ ਦੋਸਤਾਂ ਨੂੰ ਪਤਾ ਨਹੀਂ ਹੋਣਗੇ ਅਤੇ ਆਪਾਂ ਉਹ ਸੁਣ ਕੇ ਬਹੁਤ ਮੋਟੀਵੇਟ ਵੀ ਹੋ ਸਕਦੇ ਹਾਂ ਅਤੇ ਵੀਡੀਓ ਦੇ ਲਾਸਟ ਵਿੱਚ ਮੈਂ ਤੁਹਾਨੂੰ ਦੱਸੂਗਾ ਕਿ ਜਦੋਂ ਬਾਬਾ ਜੀ ਨੂੰ ਗੱਦੀ ਸੌਂਪੀ ਗਈ ਸੀ ਜਦੋਂ ਉਹ ਡੇਰਾ ਬਿਆਸ ਦੀ ਗੱਦੀ 'ਤੇ ਬੈਠੇ ਸੀ ਤਾਂ ਜੋ ਉਹਨਾਂ ਨੇ ਸਪੀਚ ਦਿੱਤੀ ਸੀ ਕੀ ਫਰਮਾਇਆ ਸੀ ਸਾਰੀ ਸੰਗਤ ਦੇ ਸਾਹਮਣੇ ਉਹ ਵੀ ਮੈਂ ਤੁਹਾਨੂੰ ਦੱਸੂਗਾ ਅਤੇ ਨਾਲ ਹੀ ਮੈਂ ਤੁਹਾਨੂੰ ਇਹ ਦੱਸੂਗਾ ਕਿ ਬਾਬਾ ਜੀ ਦਾ ਮੇਨ ਫੋਕਸ ਕਿਸ ਚੀਜ਼ ਦੇ ਉੱਤੇ ਹੁੰਦਾ ਜਿਸ ਚੀਜ਼ ਨੂੰ ਸਭ ਤੋਂ ਜ਼ਿਆਦਾ ਬਾਬਾ ਜੀ ਮੁੱਖ ਰੱਖਦੇ ਨੇ ਤਾਂ ਅੰਤ ਤੱਕ ਬਣੇ ਰਹੋ ਮੈਂ ਤੁਹਾਡਾ ਦੋਸਤ ਦਵਿੰਦਰ ਸਿੰਘ ਦੋਸਤੋ ਜਿਨ੍ਹਾਂ ਬਾਰੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਉਹਨਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਸ਼ਾਇਦ ਕਈ ਦੋਸਤਾਂ ਨੂੰ ਨਹੀਂ ਪਤਾ ਹੋਣਾ ਉਹ ਸਿਰਫ ਪਰਮਾਰਥ ਦੇ ਟੌਪਿਕ ਉੱਤੇ ਹੀ ਰਹਿੰਦੇ ਹਨ ਕੋਈ ਦੁਨਿਆਵੀ ਗੱਲ ਨਹੀਂ ਜਦੋਂ ਬਾਬਾ ਜੀ ਨੂੰ ਹੁਕਮ ਹੋਇਆ ਸੀ ਜਦੋਂ ਉਹਨਾਂ ਨੂੰ ਹਜ਼ੂਰ ਮਹਾਰਾਜ ਚਰਨ ਸਿੰਘ ਜੀ ਦੁਆਰਾ ਗੱਦੀ ਬਖਸ਼ੀ ਗਈ ਸੀ ਉਦੋਂ ਉਹਨਾਂ ਦਾ ਕੀ ਰਿਐਕਸ਼ਨ ਹੋਇਆ ਇਹ ਮੈਂ ਤੁਹਾਨੂੰ ਇੱਕ ਆਡੀਓ ਦੁਆਰਾ ਸੁਣਾਉਣਾ ਜੋ ਕਿ ਪਾਠੀ ਅਰੂਰ ਸਿੰਘ ਜੀ ਹੁੰਦੇ ਸੀ ਪੁਰਾਣੇ ਦੋਸਤਾਂ ਨੂੰ ਪਤਾ ਹੋਣਾ ਮਹਾਰਾਜ ਚਰਨ ਸਿੰਘ ਜੀ ਦੇ ਟਾਈਮ ਤਾਂ ਸ਼੍ਰੀ ਗੁਰਿੰਦਰ ਸਿੰਘ ਜੀ ਢਿੱਲੋਂ ਨੇ ਹੈਰਾਨ ਹੋ ਕੇ ਪੁੱਛਿਆ ਕਿ ਗੁਰਿੰਦਰ ਸਿੰਘ ਢਿੱਲੋਂ ਕੌਣ ਹੈ ਅਸਾਂ ਨੇ ਕਦੀ ਉਸਦਾ ਨਾਮ ਨਹੀਂ ਸੁਣਿਆ ਸਾਡੇ ਸੰਗੀਆਂ ਵੀ ਆ ਸਾਡੇ ਖਾਨਦਾਨ ਵਿੱਚ ਤਾਂ ਗੁਰਿੰਦਰ ਸਿੰਘ ਢਿੱਲੋਂ ਮਹਾਰਾਜ ਜੀ ਦੇ ਕੋਈ ਇਤਨੇ ਨਜ਼ਦੀਕ ਹੋਵੇਗਾ ਅਸਾਂ ਨੇ ਕਦੀ ਸੁਣਿਆ ਹੀ ਨਹੀਂ ਆਪ ਨੂੰ ਇਹ ਚਿਤ ਚੇਤੇ ਵੀ ਨਾ ਆਇਆ ਕਿ ਇਹ ਨਾਮ ਮੇਰਾ ਹੀ ਹੈ ਆਪਨੇ ਜਦ ਸੁਣਿਆ ਔਰ ਸੁਣ ਕੇ ਕੰਬਣ ਲੱਗ ਪਏ ਅੱਧਾ ਘੰਟਾ ਕੰਮ ਦੇ ਰਿਹਾ ਬੜੀ ਮੁਸ਼ਕਲ ਦੇ ਨਾਲ ਰਾਣਾ ਸਾਹਿਬ ਨੇ ਘੁੱਟ ਕੇ ਉਹਨਾਂ ਨੂੰ ਵੋਸ਼ ਚਾਂਦਾ ਪਾਣੀ ਪਿਲਾਇਆ ਉਹ ਕਹਿਣ ਲੱਗੇ ਅਸੀਂ ਇਹ ਸੇਵਾ ਨੂੰ ਨਿਭਾ ਪਾਵਾਂਗੇ ਇਤਨਾ ਵੱਡਾ ਵਿਸਥਾਰ ਜੋ ਮਾਲਕ ਕਰ ਗਏ ਹਨ ਉਸਨੂੰ ਕਿਵੇਂ ਇਸ ਬੋਝ ਨੂੰ ਚੁੱਕ ਪਾਵਾਂਗੇ ਅਸੀਂ ਨਿਰਬਲ ਬਿਲਕੁਲ ਮੁਗਧ ਅਜਾਨ ਰੂਹਾਨੀਅਤ ਤੋਂ ਸੱਖਣੇ ਕਿਵੇਂ ਇਸ ਧਾਰਾ ਉੱਤੇ ਚੱਲ ਸਕਾਂਗੇ ਆਪਨੇ ਸਾਰਿਆਂ ਦੇ ਹੁਕਮ ਅੱਗੇ ਆਪਣਾ ਸਿਰ ਚੁਕਾ ਦਿੱਤਾ ਔਰ ਆਪਨੇ ਨਿਮਰਤਾ ਭਰੇ ਸ਼ਬਦਾਂ ਦੇ ਨਾਲ ਜਦੋਂ ਸੰਗਤ ਨੂੰ ਦੱਸਿਆ ਕਿ ਮੇਰੇ ਨਿਰਬਲ ਮੋਢੇ ਸੰਗਤ ਦਾ ਭਾਰ ਚੁੱਕਣ ਤੋਂ ਬਿਲਕੁਲ ਹੀ ਕਮਜ਼ੋਰ ਹਨ ਜਿਹੜਾ ਪਿਆਰ ਸਾਧ ਸੰਗਤ ਨੂੰ ਹਜ਼ੂਰ ਮਹਾਰਾਜ ਚਰਨ ਸਿੰਘ ਜੀ ਦੇ ਗਏ ਹਨ ਉਸ ਪਿਆਰ ਦਾ ਕਿਨਕਾ ਕੁ ਮੈਂ ਸੰਗਤ ਕੋਲੋਂ ਭਿੱਖਿਆ ਮੰਗਦਾ ਹਾਂ ਮੇਰੀ ਝੋਲੀ ਵਿੱਚ ਪਾ ਦਿਓ ਮੈਂ ਆਪਣਾ ਆਪ ਆਪਣਾ ਪਰਿਵਾਰ ਸੰਗਤ ਤੋਂ ਕੁਰਬਾਨ ਕਰਦਾ ਹਾਂ ਔਰ ਆਪਣਾ ਆਪ ਸੰਗਤ ਨੂੰ ਅਰਪਣ ਕਰਦਾ ਹਾਂ ਕਿਰਪਾ ਕਰਕੇ ਮੈਨੂੰ ਮੌਕਾ ਦਿਓ ਕਿ ਮੈਂ ਆਪ ਦੀ ਸੇਵਾ ਕਰ ਸਕਾਂ ਔਰ ਮਹਾਰਾਜ ਜੀ ਦੇ ਹੁਕਮ ਨੂੰ ਨਿਭਾ ਸਕਾਂ ਐਸਾ ਦਰਦਨਾਕ ਨਜ਼ਾਰਾ ਸੀ ਤਾਂ ਜਿਵੇਂ ਤੁਸੀਂ ਸੁਣਿਆ ਹੋਣਾ ਕਿ ਬਾਬਾ ਜੀ ਨੇ ਬਿਲਕੁਲ ਮਨਾ ਹੀ ਕਰਤਾ ਸੀ ਪਹਿਲਾਂ ਤਾਂ ਉਹਨਾਂ ਨੇ ਪਹਿਚਾਣਿਆ ਹੀ ਨਹੀਂ ਉਹਨਾਂ ਦਾ ਜਦੋਂ ਨਾਮ ਉੱਥੇ ਪੜਿਆ ਗਿਆ ਤਾਂ ਉਹਨਾਂ ਨੇ ਪੁੱਛਿਆ ਕਿ ਉਹ ਕੌਣ ਹੈ ਉਹਨਾਂ ਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਸੀ ਤਾਂ ਹੀ ਦੋਸਤੋ ਤੁਸੀਂ ਸੁਣਿਆ ਹੋਣਾ ਬਾਬਾ ਜੀ ਆਪਣੇ ਸਤਸੰਗਾਂ ਵਿੱਚ ਕਹਿੰਦੇ ਹੁੰਦੇ ਆ ਕਿ ਇਹ ਕੁਰਸੀ ਤਾਂ ਕੰਡਿਆਂ ਦੀ ਸੇਜ ਹੈ ਕਿਉਂਕਿ ਦੋਸਤੋ ਇੱਕ ਰੂਹ ਨੂੰ ਉਹਦੇ ਕਰਮ ਚੱਕਣਾ ਇਸ ਮਾਤ ਲੋਕ ਵਿੱਚੋਂ ਉਹਨੂੰ ਮੁਕਤੀ ਦੇਣਾ ਕੋਈ ਸੌਖਾ ਕੰਮ ਨਹੀਂ ਕਿੰਨੀਆਂ ਹੀ ਰੂਹਾਂ ਦਾ ਭਾਰ ਚੱਕਣਾ ਉਹਨਾਂ ਦੀ ਜ਼ਿੰਮੇਵਾਰੀ ਲੈਣਾ ਅਤੇ ਬਾਹਰੀ ਤੌਰ 'ਤੇ ਤੁਸੀਂ ਦੇਖ ਸਕਦੇ ਹੋ ਸਾਨੂੰ ਆਪਾਂ ਸਾਰੇ ਜਾਣਦੇ ਹਾਂ ਕਿ ਬਾਬਾ ਜੀ ਕੋਲ 1 ਮਿੰਟ ਦਾ ਵੀ ਟਾਈਮ ਨਹੀਂ ਹੁੰਦਾ ਸਾਡੇ ਵਾਸਤੇ ਤਾਂ ਇਹ ਬਹੁਤ ਸੌਖਾ ਕਿ ਆਪਾਂ ਜਾਂਦੇ ਹਾਂ
ਅਤੇ ਸਤਸੰਗ ਸੁਣ ਕੇ ਆ ਜਾਂਦੇ ਹਾਂ। ਲੇਕਿਨ ਬਾਬਾ ਜੀ ਦੇਖੋ, ਪੂਰੇ ਇੰਡੀਆ ਵਿੱਚ ਉਹਨਾਂ ਦੇ ਟੂਰ, ਫਿਰ ਫੋਰਨ ਵਿੱਚ ਕਦੇ ਕੋਈ ਕੰਟਰੀ, ਕਦੇ ਕੋਈ ਕੰਟਰੀ, ਕਦੇ VIPs ਨੂੰ ਮਿਲਣਾ, ਉਹਨਾਂ ਨੂੰ ਟਾਈਮ ਦੇਣਾ, ਅਤੇ ਆਪਾਂ ਆਪਣੇ ਘਰ ਆਰਾਮ ਫਰਮਾਉਂਦੇ ਹਾਂ, ਫਿਰ ਵੀ ਸਾਤੋਂ ਭਜਨ ਸਿਮਰਨ ਨਹੀਂ ਹੁੰਦਾ। ਤਾਂ ਦੋਸਤੋ, ਬਾਬਾ ਜੀ ਤਾਂ ਸਿਰਫ ਇੱਕ ਸੇਵਾ ਕਰ ਰਹੇ ਨੇ ਜੋ ਡਿਊਟੀ ਉਹਨਾਂ ਨੂੰ ਦਿੱਤੀ ਗਈ ਆ ਮਹਾਰਾਜ ਚਰਨ ਸਿੰਘ ਜੀ ਦੁਆਰਾ। ਅਤੇ ਦੋਸਤੋ, ਬਾਬਾ ਜੀ ਆਮ ਫਰਮਾਉਂਦੇ ਹੁੰਦੇ ਆ ਕਿ ਇਹ ਬਹੁਤ ਵੈਲਿਊ ਦੇਣ ਵਾਲਾ, ਜਿਸ ਨੂੰ ਉਸ ਚੀਜ਼ ਦੀ ਕਦਰ ਹੈ। ਇਸ ਲਈ ਬਾਬਾ ਜੀ ਦੋਸਤੋ ਭਜਨ ਸਿਮਰਨ ਦੇ ਉੱਤੇ ਬਹੁਤ ਜ਼ਿਆਦਾ ਗੌਰ ਫਰਮਾਉਂਦੇ ਹਨ। ਅਤੇ ਨਾਮਦਾਨ ਹਰੇਕ ਨੂੰ ਤਾਂ ਦਿਆ ਨਹੀਂ ਜਾਂਦਾ, ਜਿਸ ਤੋਂ ਸੰਭਾਲ ਹੀ ਨਹੀਂ ਹੋਣਾ। ਇਸ ਲਈ ਜਿਸ ਨੂੰ ਕਦਰ ਹੈ, ਨਾਮਦਾਨ ਉਸ ਲਈ ਹੈ, ਕਿਉਂਕਿ ਇਹ ਕੋਈ ਸੌਖਾ ਕੰਮ ਨਹੀਂ, ਇਹ ਤਾਂ ਕੋਈ ਵਿਰਲੇ ਦਾ ਕੰਮ ਹੈ। ਹਜ਼ੂਰ ਵੱਡੇ ਮਹਾਰਾਜ ਜੀ, ਮਹਾਰਾਜ ਸਾਵਨ ਸਿੰਘ ਜੀ ਫਰਮਾਇਆ ਕਰਦੇ ਸੀ ਕਿ ਰਾਤ ਰਾਤ ਭਰ ਜਾਗਣਾ, ਖਾਣਾ ਵੀ ਘੱਟ, ਸੋਣਾ ਵੀ ਘੱਟ, ਬੋਲਣਾ ਘੱਟ, ਰਾਤ ਰਾਤ ਭਰ ਜਾਗ ਕੇ ਭਜਨ ਬੰਦਗੀ ਕਰਨਾ, ਧਿਆਨ ਕਰਨਾ, ਇਹ ਵਿਰਲੇ ਦਾ ਕੰਮ ਹੈ। ਇਹ ਜਵਾਨੀ ਦੀ ਮੌਤ ਮਾਰਨ ਦੇ ਬਰਾਬਰ ਹੈ। ਇਹ ਦੁਨਿਆਵੀ ਇੱਛਾਵਾਂ ਤੋਂ ਮੂੰਹ ਮੋੜਨਾ, ਇਹ ਰੰਗ ਤਮਾਸ਼ਿਆਂ 'ਚੋਂ ਖਿਆਲ ਕੱਢਣਾ, ਇਹ ਕੋਈ ਆਸਾਨ ਕੰਮ ਨਹੀਂ। ਇਹਨੂੰ ਹਰ ਕੋਈ ਨਹੀਂ ਕਰ ਸਕਦਾ। ਲੱਖਾਂ 'ਚੋਂ ਇੱਕ ਜੀਵ ਹੁੰਦਾ ਜੋ ਇਸ ਮਾਰਗ 'ਤੇ ਚੱਲਣ ਦੇ ਲਾਇਕ ਹੁੰਦਾ। ਸਭ ਤੋਂ ਜ਼ਿਆਦਾ ਫੋਕਸ ਬਾਬਾ ਜੀ ਭਜਨ ਸਿਮਰਨ ਦੇ ਉੱਤੇ ਹੀ ਕਰਦੇ ਆ। ਸਭ ਤੋਂ ਜ਼ਿਆਦਾ ਜ਼ੋਰ ਉਹ ਇਸੇ ਗੱਲ ਦੇ ਉੱਤੇ ਦਿੰਦੇ ਆ ਕਿ ਭਜਨ ਸਿਮਰਨ ਹੀ ਇੱਕ ਇਹੋ ਜਿਹੀ ਚੀਜ਼ ਆ ਜੋ ਸਾਡੇ ਨਾਲ ਜਾਊਗੀ, ਜੋ ਸਾਡਾ ਬੇਸ ਆ, ਜੋ ਸਾਡੀ ਅਸਲ ਕਮਾਈ ਆ। ਵੱਡੇ ਹਜ਼ੂਰ ਮਹਾਰਾਜ ਜੀ ਕਿਹਾ ਕਰਦੇ ਸੀ ਕਿ ਆਹੀ ਇੱਕ ਕਮਾਈ ਆ ਜੋ ਮੌਤ ਦੇ ਬਾਅਦ ਵੀ ਸਾਡੇ ਨਾਲ ਜਾਊਗੀ। ਅਤੇ ਭਜਨ ਸਿਮਰਨ ਦੇ ਜ਼ਰੀਏ ਹੀ ਅਸੀਂ ਸਾਡਾ ਉਸ ਇੱਕ ਮਾਲਿਕ ਦੇ ਪ੍ਰਤੀ ਅਸਲ ਪ੍ਰੇਮ ਔਰ ਪਿਆਰ ਪੈਦਾ ਹੋ ਸਕਦਾ, ਜਿਹਨੂੰ ਇਸ਼ਕ ਹਕੀਕੀ ਕਹਿੰਦੇ ਹਨ। ਇਸ ਵਕਤ ਜੋ ਸਾਡੇ ਮਨ ਵਿੱਚ ਪਿਆਰ ਹੈ, ਉਹ ਇਸ਼ਕ ਮਿਜ਼ਾਜੀ ਹੈ। ਕਦੇ ਆਉਂਦਾ, ਕਦੇ ਨਹੀਂ, ਕਦੇ ਸਾਨੂੰ ਮਹਿਸੂਸ ਹੁੰਦਾ, ਕਦੇ ਨਹੀਂ। ਇਹਨੂੰ ਅਸਲ ਪਿਆਰ ਨਹੀਂ ਕਹਿੰਦੇ। ਇਸ ਲਈ ਦੋਸਤੋ, ਬਾਬਾ ਜੀ ਜਿਵੇਂ ਫਰਮਾਉਂਦੇ ਹੁੰਦੇ ਆ ਕਿ ਸਾਡਾ ਧਿਆਨ ਸੰਤਾਂ ਮਹਾਤਮਾ ਦੇ, ਉਹ ਮਹਾਂਪੁਰਖਾਂ ਦੇ ਉਪਦੇਸ਼ ਉੱਤੇ ਹੋਣਾ ਚਾਹੀਦਾ, ਨਾ ਕਿ ਕਿਸੇ ਹੋਰ ਚੀਜ਼ 'ਤੇ। ਇਸ ਲਈ ਵੀਡੀਓ ਦੇ ਸ਼ੁਰੂਆਤ ਵਿੱਚ ਹੀ ਮੈਂ ਬਾਬਾ ਜੀ ਦਾ ਉਪਦੇਸ਼ ਸਾਹਮਣੇ ਰੱਖਿਆ, ਜੋ ਕਿ ਸਭ ਤੋਂ ਜ਼ਰੂਰੀ ਚੀਜ਼ ਹੈ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਉਹਨਾਂ ਦੀ ਲਾਈਫ ਬਾਰੇ, ਬਾਇਓਗ੍ਰਾਫੀ ਬਾਰੇ। ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ, ਜਿਨ੍ਹੇ ਬਾਬਾ ਜੀ ਕੇ ਨਾਮ ਸੇ ਵੀ ਜਾਣਾ ਜਾਤਾ ਹੈ, ਰਾਧਾ ਸਵਾਮੀ ਸਤਸੰਗ ਬਿਆਸ ਕੇ ਅਧਿਆਤਮਿਕ ਪ੍ਰਮੁੱਖ ਹੈ। ਵੇ ਹਜ਼ੂਰ ਮਹਾਰਾਜ ਚਰਨ ਸਿੰਘ ਜੀ ਜੋ ਇਨਕੇ ਮਾਮਾ ਜੀ ਥੇ, ਉਨਕੇ ਜੋਤੀ ਜੋਤ ਸਮਾਨੇ ਕੇ ਬਾਅਦ 10 ਜੂਨ 1990 ਕੋ ਡੇਰਾ ਬਿਆਸ ਕੇ ਅਗਲੇ ਅਧਿਆਤਮਿਕ ਪ੍ਰਮੁੱਖ ਬਣੇ। ਇਸ ਅਧਿਆਤਮਿਕ ਸੰਪ੍ਰਦਾਇ ਕਾ ਮੁਖਿਆਲਯ, ਜਿਸੇ ਡੇਰਾ ਬਾਬਾ ਜੈਮਲ ਸਿੰਘ ਜੀ ਕਿਹਾ ਜਾਤਾ ਹੈ, ਉੱਤਰ ਭਾਰਤ ਮੇਂ ਪੰਜਾਬ ਕੇ ਬਿਆਸ ਸ਼ਹਿਰ ਕੇ ਪਾਸ ਬਿਆਸ ਨਦੀ ਕੇ ਕਿਨਾਰੇ ਸਥਿਤ ਹੈ ਔਰ ਯਹ 1891 ਸੇ ਸਤਸੰਗ ਕਾ ਕੇਂਦਰ ਰਹਾ ਹੈ। ਰਾਧਾ ਸਵਾਮੀ ਸਤਸੰਗ ਬਿਆਸ ਕੇ ਕੇਂਦਰ ਦੁਨੀਆ ਭਰ ਮੇਂ ਸਥਿਤ ਹੈ। ਬਾਬਾ ਗੁਰਿੰਦਰ ਸਿੰਘ ਜੀ ਕਾ ਜਨਮ 1 ਅਗਸਤ 1954 ਕੋ ਪੰਜਾਬ ਮੋਗਾ ਮੇਂ ਹੁਆ। ਬਾਬਾ ਜੀ ਕੀ ਧਰਮ ਪਤਨੀ ਕਾ ਨਾਮ ਸ਼੍ਰੀਮਤੀ ਸ਼ਬਨਮ ਕੌਰ ਜੀ ਥਾ, ਜਿਨਕਾ ਨਿਧਨ 27 ਨਵੰਬਰ 2019 ਕੋ ਹੁਆ, ਔਰ ਉਨਕੇ ਦੋ ਬੇਟੋਂ ਕਾ ਨਾਮ ਗੁਰਪ੍ਰੀਤ ਸਿੰਘ ਔਰ ਗੁਰਕੀਰਤ ਸਿੰਘ ਜੀ। ਉਨਕੇ ਪਿਤਾ ਜੀ ਕਾ ਨਾਮ ਸਰਦਾਰ ਗੁਰਮੁਖ ਸਿੰਘ ਜੀ ਔਰ ਮਾਤਾ ਜੀ ਕਾ ਨਾਮ ਮਹਿੰਦਰ ਕੌਰ ਜੀ। ਉਹਨੇ ਹਿਮਾਚਲ ਪ੍ਰਦੇਸ਼ ਕੇ ਦਾ ਲੋਰੈਂਸ ਸਕੂਲ ਸਨਾਵਰ ਮੇਂ ਸਿੱਖਿਆ ਪ੍ਰਾਪਤ ਕੀ। ਦੋਸਤੋ, ਇਸ ਸਕੂਲ ਕਾ ਵਲੋਗ ਆਪ ਦੇਖ ਸਕਤੇ ਹੋ, ਲਿੰਕ ਆਪਕੋ ਡਿਸਕ੍ਰਿਪਸ਼ਨ ਬਾਕਸ ਮੇਂ ਮਿਲ ਜਾਏਗਾ। ਬਹੁਤ ਹੀ ਅੱਛਾ ਸਕੂਲ ਹੈ, ਪਹਾੜੋਂ ਮੇਂ, ਮੈਂ ਵਹਾਂ ਜਾ ਕਰ ਆਇਆ ਥਾ, ਅੰਦਰ ਸੇ ਮੈਨੇ ਵੋ ਪੂਰਾ ਸਕੂਲ ਦਿਖਾਇਆ ਹੈ ਔਰ ਐਕਸਪਲੇਨ ਵੀ ਕੀਆ ਹੈ। ਔਰ ਪੰਜਾਬ ਯੂਨੀਵਰਸਿਟੀ ਜੋ ਕਿ ਚੰਡੀਗੜ੍ਹ ਮੇਂ ਹੈ, ਵਹਾਂ ਸੇ ਆਪਨੇ ਕਾਮਰਸ ਕੀ ਡਿਗਰੀ ਲੀ, ਇਸਕਾ ਵਲੋਗ ਵੀ ਦੋਸਤੋ ਆਪਕੋ ਡਿਸਕ੍ਰਿਪਸ਼ਨ ਬਾਕਸ ਮੇਂ ਮਿਲ ਜਾਏਗਾ, ਪੰਜਾਬ ਯੂਨੀਵਰਸਿਟੀ ਕਾ। ਔਰ 1990 ਸੇ ਪਹਿਲੇ ਆਪ ਸਪੇਨ ਮੇਂ ਕਾਮ ਕਰਤੇ ਥੇ। ਹੁਣ ਬਾਬਾ ਜੀ ਦੇ ਉਪਦੇਸ਼ ਨੂੰ ਹੋਰ ਬਰੀਕੀ ਨਾਲ ਵਿਚਾਰ ਕਰਦੇ ਹਾਂ, ਜੋ ਬਾਬਾ ਜੀ ਅਕਸਰ ਆਪਣੇ ਸਤਸੰਗਾਂ ਵਿੱਚ ਫਰਮਾਉਂਦੇ ਹੁੰਦੇ ਆ। ਬਾਬਾ ਜੀ ਨਾਮ ਦੀ ਭਗਤੀ ਦਾ, ਸ਼ਬਦ ਦੀ ਕਮਾਈ ਦਾ ਉਪਦੇਸ਼ ਦਿੰਦੇ ਹਨ ਅਤੇ ਉਸ ਦੀ ਪਾਲਣਾ ਕਿਵੇਂ ਕਰਨੀ ਹੈ ਉਹਦੇ ਬਾਰੇ ਸਾਨੂੰ ਸਮਝਾਉਂਦੇ ਹਨ ਅਤੇ ਗੁਰਬਾਣੀ ਦਾ ਅਤੇ ਹੋਰ ਸੰਤਾਂ ਮਹਾਤਮਾ ਦਾ ਉਦਾਹਰਨ ਦੇ ਕੇ ਸਾਨੂੰ ਰੂਹਾਨੀਅਤ ਬਾਰੇ ਸਮਝਾਉਂਦੇ ਹਨ ਅਤੇ ਅਮਲ ਕਰਨਾ ਸਿਖਾਉਂਦੇ ਹਨ। ਹੁਣ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ
उत्पत परले शब्दे होवे, शब्दे ही फिर उपत होवे। मालिक ने अपनी मौज विच आके शब्द नू सृष्टि विचों, नाम नू सृष्टि विचों वापस बुला लिया, इत्थे परले महापरले हो जाऊगी। उन्हें अपनी मौज विच ए सृष्टि दी हस्ती फिर तो कायम करनी है, वो शब्दे फिर उपत होवे, ए दुबारा शब्द दे जरिए ही बनाई जाऊगी। इस करके वो ताकत है। कबीर साहब ने फरमाया सी, 52 अक्षर लोक तरह सब के चिन माही, ए अक्षर खिण जाएंगे ओ अक्षर इनमें नाही। कि 52 अक्षरां दे जरिए जो कुछ इन्हां अखां दे नाल देखदे हाँ वह बयान किया जा सकता है, मगर जिस नाम जिस शब्द की खोज विच आपां निकले हाँ वह कहिंदे हन वह अक्षर इनमें नाही। और इसे सोच नूं अगे ले जांदे होए गुरु घर ने फरमाया सी, जिस अक्षर को लैन तू आया राम नाम संतन कर पाया। कि जिस शब्द जिस नाम की खोज विच निकले हो भाई, ये गुरमुखां दी संगत विच उहदी सोझी मिलूगी। और आपने तां इत्थों तिकर कह दिता, गुप्ता नाम वरतै विच कलयुग। गुप्ता गुपत वो प्रगट किवें होऊगा, जदों आपां अपना ध्यान भजन बंदगी दे जरिए अपना ध्यान अंदर लैके जावांगे। सो आप कहिंदे हन इस जग में नाम अलभ है, गुरमुख वसे मन आए। हुण अलभ दा की मतलब है भाई? असीं तां बड़े आराम नाल कह दिंदे हाँ कि ग्रंथां पोतियां नूं खोल के उन्हां विचों कोई तुक लै के आपां कोई लफ्ज़ लै के उहनूं दोहराई जावांगे। मगर उसे बाणी विच आपने कहा है इस जग में नाम अलभ है। सो भाई ये ठीक है कि आपां ग्रंथां पोथियां पढ़दे हाँ, मगर ध्यान दे नाल पढ़ना चाहिदा है, समझण दी कोशिश करनी चाहिदी है। आपने कहा सी, एक नाम जुग चार उधारे, ओ नाम जेड़ा चारां जुगां नूं उतारदा आया है। हुण देखो साडियां बोलियां साडियां जुबानां ये कदों शुरू होईयां सी, आपां हिस्टरी ट्रेस कर सकते हाँ, म्यान नियुक्त कर सकते हाँ, मगर आप तां उस नाम दा हवाला दे रहे हन जदों ये बोलियां भी हले शुरू नहीं होईयां सी, क्योंकि उस नाम दे नाल तां सृष्टि बनाई गई है। बाणी वजी चौं जुगी सचो सच सुनाए, वो जिहड़ी चारां जुगां नूं उतारदी आई है उहदा तालुक सिर्फ किसी एक युग दे नाल नहीं, जदों दी सृष्टि शुरू होई है जो उदों दी चलदी आई है। फिर दादू साहब समझाते हैं, आप कहते हैं दादू, शब्दे बंदिया सब रहे, शब्दे सब ही जाए, शब्दे ही सब उपजे, शब्दे सभे समाए। आप कहते हैं उस ताकत दे जरिए, उस शब्द दे जरिए मालिक ने सारी दुनिया सारी सृष्टि नूं इकट्ठा किया है। दोस्तों बाबा जी बहुत वधिया उदाहरण देंदे हुंदे आ कि हुण देखो भैणां ने मोतियां दा शिंगार करना हुंदा है तां किवें करदियां हन। असीं एक धागा लै के वह मोतियां नूं पिरो के तां ही गले दा शिंगार बन सकदा है। सो उस मोतियां नूं धागे ने इकट्ठा किया है, हुण कोई धागा कट दूगा तां सारा कुछ बिखर जाऊगा। उस तर्हां मालिक ने सारा कुछ शब्द दे नाल पिरो के इकट्ठा किया होया है, वह हरेक चीज़ विच वह शब्द है। इत्थे किसी चीज़ की हस्ती शब्द तो बगैर कायम नहीं रह सकती। और जिदन मालिक अपनी मौज विच आके ना साडे अंदरों शब्द वापस बुला लऊगा, साडी हस्ती खत्म हो जाऊगी जिन्हों आपां मौत कह के बयान करते हाँ। जे साडी हस्ती कायम है ना, वह शब्द के जरिए कायम है। इस करके आपां कोई भुल ना कर बैठीए कि यह सिर्फ कोई लफ्ज़ है, यह वो ताकत है, यह वो शक्ति है। इस करके आप खुल के समझाते हैं, कबीर साहब की वाणी है, कोट नाम संसार में तां ते मुकत ना होए, आद नाम जो गुपत जप बुझे विरला कोई। आद नाम जो आद जुगात तो चलता आया है। और आपने कहा कि इत्थे कोई लफ्ज़ां की कमी नहीं है कोट नाम संसार में, मगर की उन्हां नाल मुक्ति मिलूगी, तां ते मुकत ना होए, किदे नाल होऊगी? आद नाम जो गुपत जप, वह जिहड़ा आद जुगात तो चलता आया है, जिहदा जाप ऐसी अंतरमुख होके करना है। मगर फिर अफसोस दे नाल कहिंदे हन, बुझे विरला कोई, कोई विरला ही है, क्योंकि दुनिया तो बाहर मुखी साधना विच फसी हुई है। ऐसी सोचते हाँ कि इन्हां दे जरिए सानू मुक्ति मिल जाऊगी या कर्मां दे हिसाब किताब तो छुटकारा मिल जाऊगा। और फिर पलटू साहब ने फरमाया सी, जो कोई चाहे नाम को ता नाम अनाम है, लिखन पढ़न में ना ही नेह अक्षर काम है।
कि जे तुसी नाम चाहते हो जे उस सच्ची भगती विच लगना है तां पहला ए पल्ले बन लो कि नाम अनाम है। लिखन पढ़न में ना ही ओ थोड़े लिखन विच पढ़न विच बोलन विच ओ जेड़ा सच्चा नाम है ओ इस दायरे विच नहीं। निह अक्षर काम है ओदी कमाई अंतर ध्यान होके करनी है भजन बंदगी दे जरिए करनी है। और बाणी विच आप कहंदे हन कीर्तम नाम जपे तेरी जिब्बा सत नाम तेरा परा पुरबला कि जेड़ा लफज ऐसी जुबान दे नाल दोहरांदे हाँ उनू आपने कीर्तम नाम कह के बयान किया। मगर जेड़ा सच्चा नाम है सत नाम तेरा परा पुरबला जदों दी सृष्टि शुरू हुई है जेड़ा उदों दा चलदा आया है बेनती की गई एक नाम जुग चार उधारे जेड़ा चारा जुगां नू तारदा आया है। और मता साडे मन विच कोई भरम रह जावे बाणी विच तां खोल के बयान कर दिता अखी वाजों वेखना बिन कन्ना सुनना पैरां वाजों चलना बिन हत्तां करना जिब्बे वाजों बोलना यूं जीवित मरना नानक हुक्म पहचान के त्यों खसमे मिलना। देखो किन्ना खोल के बयान कर रहे हैं अखी वाजों वेखना कि इन्हां अखां दे नाल उहनूं देख नहीं सकते वह अख जिहदे नाल असीं उहदे दर्शन करने हन वह कोई होर अख है भाई। बाइबल विच भी यही चीज़ कहिंदे हन इफ दाई आई विल बी सिंगल दाई होल बॉडी शैल बी फुल ऑफ लाइट कि बाहरली अखां बंद करोंगे अंदरली वह तीसरी अख खोलांगे तां थोनू उस नूर दा उस प्रकाश दे दर्शन होणगे तां तुसीं जागृत अवस्था विच आओगे नहीं तो इत्थे ही ठोकर खांदे रह जावांगे। बाबा जी स्वामी जी नूं याद करदे होयां अक्सर फरमाउंदे आ कि आपने समझाया सी आप फरमाउंदे हन कि जो भी दुनिया कहिंदी है संत उस तों बिल्कुल उल्टा कहिंदे हन। दुनिया कहिंदी है अखां खोल के देखो वह कहिंदे हन अखां बंद करके देखो। दुनिया कहिंदी है कन्नां नाल सुनो वह कहिंदे हन कि कन्नां नूं बंद करके सुनो। दुनिया कहिंदी है कि जीना सीखो वह कहिंदे हन मरना सीखो। हुण गुरु ग्रंथ साहिब विच हुक्म इक्को ही है कि सानूं पता है कि हुक्म है एको नाम हुक्म है नानक सतगुरु दिया बुझाए जियो। वो नाम दी कमाई वो शब्द दी कमाई इस करके आपने कहा हुक्म मन्नीए पाइए हुक्म मन्नांगे तां मिलूगा उस तो परे नहीं मिलना। नानक जींदे अमर रहिए ऐसा जोग कमाइए जदों तक जिउंदे जी मरना नहीं सिखांगे। हुण मन विच ख्याल आउंदा है कि ये जिंदे जी मरना कि चीज़ है कि असीं दोबारा माँ दे पेट विच जाके जन्म लैके तां ही सानू मुक्ति मिलूगी। ये नौ द्वारे हन जिन्हां दे जरिए साडा ख्याल दुनिया विच फैलदा है। जदों असीं भजन बंदगी करदे हाँ इन्हां नौवां द्वारियां चों ख्याल इकट्ठा करके अखां पिछे टकाउंदे हाँ उहनूं संत महात्मा जींदे जी मरना कहिंदे हन। इस करके कबीर साहब ने कहा सी जिस मरने ते जग डरै मेरे मन आनंद मन्ने ही ते पाइए पूरन परम आनंद। दुनिया जिस तों डरदी है आप कहिंदे हन मैं तां उस दे इंतजार विच बैठा हाँ। सेंट पॉल ने भी बाइबल विच कहा सी आई डाई डेली मैं रोज़ मरदा हाँ। बाणी विच भी आप कहिंदे हन नानक जिंदे अमर रहिए ऐसा जोग कमाइए कि कोई कपड़िया नाल कोई जोगी नहीं बन जाता कोई लंबी लंबी जटा रख के जोगी नहीं बन जाता। वह कि युक्ति है जिन्हों अपना के जोगी कहला सकता है आप कहिंदे हन नानक जीवन दे अमर रहिए जिन्ना चिर इंसान जींदे जी मरना नहीं सीखूगा ये जोगी नहीं बन सकता ये परमार्थी नहीं अपने आप नूं कहला सकता। लगाओ मेरी नैया सतगुरु पार। तो दोस्तों ऐसी ही वीडियोस के लिए आप चैनल को सब्सक्राइब कर सकते हो और जिन्होंने बाबा जी के स्कूल की वीडियो अभी तक नहीं देखी वो लेफ्ट वाली वीडियो पर क्लिक कर सकते हैं और उनकी यूनिवर्सिटी देखने के लिए आप राइट वाली वीडियो पर क्लिक कर सकते हो और आप मुझे इंस्टाग्राम पर भी फॉलो कर सकते हो कुछ जरूरी अपडेट्स के लिए। टेक केयर बाय बाय राजस्वामी।